मैं जी अज डिपू च आया सी, फिर मैं बस स्टैंड भी जाना है। मैं साडे मुलाजमान नूं मिलना चाहुंदा सी, ड्राइवर्स नूं, कनैक्टर्स नूं, जिन्हां लोग जिहड़े मेहनत करदे आ उन्हां दीआं की दुख तकलीफां है, उन्हां दीआं जरूरतां की है। हौली हौली ये जानने की कोशिश कर रहा, क्योंकि हजे 10-12 दिन होए हैं मैनू मंत्री बने नूं। सो मैं चाहना कि हर वो व्यक्ति जिहड़ा पंजाब रोडवेज आस्ते, PRTC आस्ते और ट्रांसपोर्ट महकमे दे आस्ते काम करता है, चाहे वह वर्कशॉप च काम करता है, चाहे वह ड्राइवर है, चाहे वह कंडक्टर है, चाहे डिपू च कोई होर मुलाजम है, उस हर व्यक्ति नूं मिलिया जावे ते उहदियां तकलीफां जानिया जान, क्योंकि वह वध तजर्बेकार है। उन्होंने अपनी जिंदगी दे 30-30 साल इस महकमे च गुजारते। अगर मैं समझा कि मैं मंत्री बन के उन्हां तो ज़्यादा समझदार हैं, तो फिर मैनू लगता कितने ना कितने गलती होएगी। सो उन्हां तो जानकारी लैण वास्ते ते उन्हां नूं मिलण वास्ते इत्थे आए। जिस तरह के कच्चे मुलाजम काफ़ी लंबे समय तो संघर्ष कर रहे हैं, तुसीं मुलाकात भी की, आश्वासन भी दिता कि उन्हां दी समस्यावां हल हो जाएगी। 100% जी, साडे मुख्यमंत्री साहब चन्नी साहब ने उन्हां तमाम लोगों नाल, उन्हां दी यूनियन नाल मीटिंग की है। उन्हां नूं विश्वास तो आया कि असी जिहड़ा पक्कियां वाला काम है पूरे पंजाब का कर रहे हैं। उरे ते कल भी मुख्यमंत्री साहब ने मीटिंग की थी, लेकिन तमाम इन्हां मुलाजमान की जिहड़े कॉन्ट्रैक्ट बेसिस ते हैगे ने, उन्हां दी तनखाह दे विच 30% जिहड़ा वाधा करन दी असी तजवीज़ पेश की, और ये असी साइन करते हैं, मेरे साइन हो गए हैं और मुख्यमंत्री साहब ने प्रवानगी देती है। तो 5% हर साल उन्हां दी तनखाह दे विच इनक्रीमेंट होएगा। और कुछ गल्लां होर भी यूनियन के मुलाजम ने कही सी कि जिहड़े लोग कोई टिकट दे राही जां किसी इनकुआरी फड़े जाते, उस इनकुआरी साडा एक व्यक्ति बैठ जाए, दो ऑफिसर साहबान होण तां इह ज़्यादा बेहतर होएगा। वह भी असी उन्हां दी गल मान ली है। कई लोगों ने होर कहा कि स्ट्राइक ते जिहड़ी साडे पैसे कट्टे गए है जां उह रखे जाण, उहदे बारे भी असी सोच विचार कर रहे हैं और इहनां दे मुताबक असी फैसला कर लांगे। असी किसी व्यक्ति नूं कोई नुकसान नहीं पहुँचाना चाहते। ਤੁਹਾਡੇ ਐਕਸ਼ਨ ਤੋਂ ਬਾਅਦ 15-20 ਲੱਖ ਰੁਪਏ ਦਾ ਇਜਾਫਾ ਹੋਣਾ ਸ਼ੁਰੂ ਹੋ ਚੁੱਕਿਆ। ਜੇ 4.5 ਸਾਲ ਵੀ ਇਸ ਤਰ੍ਹਾਂ ਹੀ ਹੁੰਦਾ, ਕੋਈ ਤੁਹਾਡੇ ਵਾਂਗੂ ਮੰਤਰੀ ਹੁੰਦਾ, ਤਾਂ ਮੈਨੂੰ ਲੱਗਦਾ PRTC ਬਹੁਤ ਜ਼ਿਆਦਾ ਮੁਨਾਫਾ 'ਚ ਹੁੰਦੀ। ਨਹੀਂ ਜੀ, ਮੇਰੇ ਤੋਂ ਪਹਿਲਾਂ ਵੀ ਲੋਕਾਂ ਨੇ ਕੰਮ ਕੀਤਾ ਹੋਏਗਾ। ਮੈਂ ਕਿਸੇ ਨੂੰ ਕੋਈ ਉਸ ਗੱਲ 'ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਲੇਕਿਨ ਮੇਰਾ ਕੰਮ ਹੈ, ਹਰ ਵਿਅਕਤੀ ਦਾ ਕੰਮ ਕਰਨ ਦਾ ਤਰੀਕਾ ਆਪਣਾ ਆਪਣਾ। ਸੋ ਜਿਹੜਾ ਮੇਰਾ ਤਰੀਕਾ ਆਪਦਾ ਕੰਮ ਕਰਨ ਦਾ, ਮੇਰਾ ਆਪਦਾ ਸਟਾਈਲ ਹੈ, ਹਰ ਵਿਅਕਤੀ ਦੀ ਆਪਦੀ ਨੇਚਰ ਹੁੰਦੀ ਹੈ। ਪਹਿਲਾਂ ਵੀ ਮੇਰੇ ਤੋਂ ਜਿਹੜੇ ਮੰਤਰੀ ਸਾਹਿਬਾਨ ਸੀ, ਉਹਨਾਂ ਨੇ ਵੀ ਬੜਾ ਕੰਮ ਕੀਤਾ ਹੋਣਾ, लेकिन मैनू इस गल की खुशी है, AMD साहब ने यह गल दसी है कि PRTC जी बुकिंग दे विच पहला असी 1,70,00,000 तो अगे नहीं जाते सी, ते आज साड़ी डेली दी कलैक्शन 1,87 दे करीब है, जानी कि 17,00,000 का सीधा सीधा वाधा असी जदों हुण कारोबार संभालिया है मैनू लगता होया है। और ये राजे विड़िंग का कोई योगदान नहीं है, मैं समझदा कि मेरे PRTC दे मुलाजम का और जिहड़े पनबस दे मेरे भरा मुलाजम है उन्हां लोगों का इहदे विच ज़्यादा योगदान है, क्योंकि वड्डा बंदा तां कल्ला उत्थे बैठ के ऑफिस कुर्सी ते बैठा ऑर्डर कर सकदा है, लेकिन जिहड़ी इंप्लीमेंटेशन है वो साडे इह लोग करदे आ। सो ये कलैक्टिव एफर्ट्स है, कलैक्टिव टीमवर्क है, और मैं समझदा कि ये निरंतर इदा चलता रहेगा। असी ये 1,87 ते नहीं रुकना, मैनूं उदे आनंद आएगा जिदे ये होर 10-15 ਦਿਨਾਂ ਨੂੰ 2 ਕਰੋੜ ਤੱਕ ਅਸੀਂ ਇਹ ਟੀਚਾ ਪਾਰ ਕਰਾਂ। ਨਹੀਂ ਜੀ, ਮਾਝਾ 'ਚ ਅਸੀਂ ਘੱਟੋ ਘੱਟ 40 ਤੋਂ 50 ਬੱਸਾਂ ਇੰਪਾਊਂਡ ਕੀਤੀਆਂ ਜੀ। ਮਾਝਾ, ਦੁਆਬਾ, ਹੁਸ਼ਿਆਰਪੁਰ ਦੇ ਵਿੱਚ ਇੰਪਾਊਂਡ ਕੀਤੀਆਂ ਜੀ ਬੱਸਿਸ ਕਿਤੇ ਕੋਈ ਐਸਾ ਨਹੀਂ ਹੈ ਕਿ ਮਾਲਵਾ 'ਚ ਇੱਧਰ ਹੈ, ਕਿਉਂਕਿ ਕਈ ਥਾਂ 'ਤੇ ਗੜ੍ਹ ਹੁੰਦਾ। ਉਹ ਮਾਲਵਾ ਜਿਹੜਾ ਹੈ ਉੱਥੇ ਮੈਨੂੰ ਲੱਗਦਾ ਕਿ ਹੇਰਾਫੇਰੀ ਦਾ ਕਈ ਲੋਕਾਂ ਨੇ ਆਪਦਾ ਧੰਦਾ ਬਣਾਇਆ ਹੋਇਆ ਸੀਗਾ। ਤੁਸੀਂ ਦੇਖਿਆ ਹੋਣਾ ਖਬਰਾਂ, ਹੁਣ ਟੈਕਸਿਸ ਵੀ ਆਉਣ ਲੱਗ ਪਏ। ਜਿਹੜਾ ਟੈਕਸ ਦੀ ਗੱਲ ਕਰਦੇ ਹੈ, ਇਹਨਾਂ ਲੋਕਾਂ ਨੂੰ ਵੱਡੇ ਤਨਾਟ ਲੋਕਾਂ ਨੂੰ ਆਲਰੇਡੀ 1 ਸਾਲ ਦਾ ਟੈਕਸ ਮਾਫ਼ ਹੋ ਚੁੱਕਿਆ ਪਹਿਲਾਂ, ਔਰ ਹਾਂਜੀ 100 ਕਰੋੜ ਦੇ ਲਗਭਗ ਟੈਕਸ ਮਾਫ਼ ਹੋਇਆ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜੇ ਬੱਸਿਸ ਵਾਲੇ ਇਹ ਗੱਲ ਕਰਦੇ ਹੈ, ਪਿਛਲੇ ਸਾਲ ਸਰਕਾਰ ਨੂੰ, ਸਰਕਾਰ ਦਾ ਇਹਨਾਂ ਲੋਕਾਂ ਨੂੰ ਧੰਨਵਾਦ ਕਰਨਾ ਚਾਹੀਦਾ। ਕਈ ਲੋਕਾਂ ਦਾ ਅਸੀਂ ਕੋਈ ਮਾਫ਼ੀ ਨਹੀਂ ਦੇ ਸਕੇ, ਲੇਕਿਨ ਬੱਸਾਂ ਵਾਲਿਆਂ ਨੂੰ 1 ਸਾਲ ਦਾ ਅਸੀਂ ਮਾਫ਼ੀ ਦੇ ਚੁੱਕੇ ਹਾਂ। ਔਰ ਅਗਲੀ ਜਿਹੜੀ ਉਹਨਾਂ ਦੀ ਤਜਵੀਜ਼ ਹੈ ਕਿ ਕੋਵਿਡ ਫਿਰ ਚੱਲਿਆ ਸੀ 2-3 ਮਹੀਨੇ,
ਉਹਦੇ ਬਾਰੇ ਵਿਚਾਰ ਕੀਤਾ ਜਾ ਰਿਹਾ। ਜਿਹੜਾ ਟੈਕਸ ਵਸੂਲੀ ਦੀ ਗੱਲ ਅੱਜ ਬਿਨਾਂ ਟੈਕਸ ਤੋਂ ਇੰਪਾਊਂਡ ਕੀਤੀਆਂ ਗਈਆਂ ਬੱਸਿਸ ਹੈ, ਇਹ ਸਵਾਰੀ ਤੋਂ ਸਵਾਰੀ ਜਦੋਂ ਵਿੱਚ ਬੈਠਦੀ ਹੈ ਉਹਦੇ ਤੋਂ ਟੈਕਸ ਵਸੂਲ ਲਿਆ ਜਾਂਦਾ ਟਿਕਟ ਦੇ ਰਾਹੀਂ। AMD ਸਾਹਿਬ ਮੈਂ ਠੀਕ ਕਰ ਰਿਹਾ, ਟੈਕਸ ਵਸੂਲ ਲਿਆ ਜਾਂਦਾ, ਫਿਰ ਉਹ ਟੈਕਸ ਘਰੇ ਲੈ ਕੇ ਚਲੇ ਜਾਂਦੇ ਹੈ, ਫਿਰ ਉਹਨਾਂ ਨੂੰ 9 ਮਹੀਨੇ ਬਾਅਦ ਵੀ ਭਰਨ ਦੀ ਤਕਲੀਫ ਹੋ ਰਹੀ ਹੈ। ਉਸ ਦੇ ਮਤਲਬ ਸਾਰੀਆਂ ਬੱਸਾਂ ਇੰਪਾਊਂਡ ਕਰ ਰਹੇ ਹੈ, ਔਰ ਜੇ ਇਸ ਗੱਲ ਨੂੰ ਕੋਈ ਵਿਤਕਰਾ ਸਮਝਦੇ ਤਾਂ ਮਾੜੀ ਗੱਲ ਹੈ। ਜਿਹੜਾ ਟੈਕਸ ਤੁਸੀਂ ਅੱਜ ਵਸੂਲਦੇ ਹੋ ਅਤੇ ਉਹ ਟੈਕਸ 9 ਮਹੀਨਿਆਂ ਬਾਅਦ ਭਰ ਰਹੇ ਹੋ, ਇਹ ਬੜੀ ਮਾੜੀ ਗੱਲ ਹੈ। ਉਲਟਾ ਵਿਆਜ ਲੱਗਣਾ ਚਾਹੀਦਾ, ਉਸ ਪੈਸੇ ਦਾ ਇੰਟਰਸਟ ਹੋਣਾ ਚਾਹੀਦਾ, ਪਲੈਂਟੀ ਪੈਣੀ ਚਾਹੀਦੀ ਹੈ। ਸੋ ਫਿਰ ਵੀ ਸਰਕਾਰ ਮੈਂ ਸਮਝਦਾ ਕਿ ਬੜੀ ਉਹਨਾਂ 'ਤੇ ਰੱਖਦੀ ਹੋਈ ਕਿ ਟਰਾਂਸਪੋਰਟ ਕਿਸੇ ਨੂੰ ਘਾਟਾ ਨਾ ਪਵੇ, ਕਿਸੇ ਸਾਡੀ ਜਿਹੜੀਆਂ ਕੰਪਨੀਜ਼ ਹੈ ਬੇਸ਼ੱਕ ਉਹ ਪ੍ਰਾਈਵੇਟ ਹੈ, ਕਿਸੇ ਤਰੀਕੇ ਦਾ ਉਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਅਸੀਂ ਉਹਨਾਂ ਬਾਰੇ ਵੀ ਹਮੇਸ਼ਾ ਸੋਚ ਵਿਚਾਰ ਕਰਦੇ ਹਾਂ। ਇਸੇ ਕਰਕੇ ਤਾਂ ਸਰਕਾਰ ਨੇ ਉਹਨਾਂ ਨੂੰ 100 ਕਰੋੜ ਦਾ ਮਾਫੀ ਦਿੱਤੀ ਹੈ। ਸੋ ਇੰਪਾਊਂਡ ਜਿਹੜੀਆਂ ਬੱਸਿਸ ਹੈ, ਜਿਹੜਾ ਟੈਕਸ ਨਹੀਂ ਭਰੇਗਾ ਉਹਦੀਆਂ ਬੱਸਾਂ ਇੰਪਾਊਂਡ ਹੋਣੀਆਂ, ਔਰ ਜਦ ਤੱਕ ਉਹ ਟੈਕਸ ਨਹੀਂ ਭਰੇਗਾ ਬਿਲਕੁਲ ਛੱਡੀਆਂ ਨਹੀਂ ਜਾਣੀਆਂ। ਲਗਾਤਾਰ ਨਹੀਂ, ਅਜੇ ਤਾਂ ਟ੍ਰੇਲਰ ਹੈ ਮਹਾਰਾਜ, ਮੈਂ ਤੁਹਾਨੂੰ ਕਿਹਾ ਇਹ ਟ੍ਰੇਲਰ ਹੈ, ਲਗਾਤਾਰ ਨਹੀਂ ਹੈ। ਮੈਂ ਚਾਹੁੰਦਾ ਕਿ ਜਿਹੜੀ ਬੱਸ ਟੈਕਸ ਨਹੀਂ ਦਿੰਦੀ ਉਹ ਬੱਸ ਸੜਕ 'ਤੇ ਨਹੀਂ ਚੱਲੂਗੀ। ਹਜੇ ਵੀ ਬੱਸਿਸ ਚੱਲ ਰਹੀਆਂ, ਔਰ ਮੈਂ ਆਪਦੇ ਅਧਿਕਾਰੀਆਂ ਨੂੰ ਬੇਨਤੀ ਕਰ ਰਿਹਾ ਕਿ ਜਿੱਥੇ ਜਿੱਥੇ ਐਸੀਆਂ ਬੱਸਿਸ ਚੱਲ ਰਹੀਆਂ ਜਿਨ੍ਹਾਂ ਨੇ ਟੈਕਸ ਨਹੀਂ ਪੇ ਕੀਤਾ, ਔਰ ਅਗਲੇ ਦਿਨਾਂ 'ਚ, ਹੁਣ ਤਾਂ ਇੱਕ ਵਾਰੀ ਉਹਨਾਂ ਨੂੰ ਇਤਲਾਹ ਦਿੱਤੀ ਸੀ, ਅਗਲੇ ਦਿਨਾਂ 'ਚ ਉਸ ਅਧਿਕਾਰੀ ਦੀ ਜ਼ਿੰਮੇਦਾਰੀ ਔਰ ਰਿਸਪੋਂਸੀਬਿਲਟੀ ਫਿਕਸ ਕਰਾਂਗੇ। ਜਿਸ ਦੇ ਉਹਦੇ ਏਰੀਏ ਦੇ ਵਿੱਚ ਕੋਈ ਨਜਾਇਜ਼ ਬੱਸ ਚੱਲ ਰਹੀ ਹੋਈ, ਇਹ ਉਸ ਅਧਿਕਾਰੀ ਦੀ ਜ਼ਿੰਮੇਦਾਰੀ ਹੋਏਗੀ। ਹੁਣ ਅਸੀਂ ਨਵਾਂ ਕੰਮ ਵੀ ਕੀਤਾ ਕਿ ਸਾਡੇ GMs ਨੂੰ ਇਹ ਪਾਵਰ, ਮੇਰੇ ਖਿਆਲ AMD ਸਾਹਿਬ ਨੀਚੇ ਚਿੱਠੀ ਆ ਗਈ ਹੋਣੀ ਹੈ, ਆਈ ਡੋਂਟ ਨੋ, ਅਸੀਂ ਚਿੱਠੀ ਮੈਂ ਸਾਈਨ ਕਰਤੀ ਹੈ ਕਿ 500 ਮੀਟਰ ਦੇ ਘੇਰੇ ਦੇ ਵਿੱਚ ਸਾਡਾ GM ਵੀ ਚੈਕਿੰਗ ਕਰ ਸਕੇਗਾ, ਤਾਂ ਜੋ ਕਿਤੇ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਧਾਂਦਲੀ ਚੱਲਦੀ ਹੈ ਉਹ ਨਾ ਹੋ ਸਕੇ। ਲੇਕਿਨ ਹਾਂ, ਅਸੀਂ ਇਹ ਵੀ ਚਾਹੁੰਦੇ ਹਾਂ ਕਿ ਪ੍ਰਾਈਵੇਟ ਓਪਰੇਟਰਸ ਵੀ ਵਿਚਾਰੇ ਵਧੀਆ ਤਰੱਕੀ ਕਰਨ ਅਤੇ ਵਧੀਆ ਸਰਵਿਸ ਦੇਣ, ਅਤੇ ਉਹਨਾਂ ਨੂੰ ਵੀ ਉਹਨਾਂ ਦੇ ਕਾਰੋਬਾਰ ਦੇ ਵਿੱਚ ਕਿਸੇ ਪ੍ਰਕਾਰ ਦਾ ਘਾਟਾ ਨਾ ਪਵੇ, ਸਾਡੀ ਇਹ ਵੀ ਜ਼ਿੰਮੇਦਾਰੀ ਬਣਦੀ ਹੈ। ਪਰ ਕਿਸੇ ਦੀ ਨਜਾਇਜ਼ ਬੱਸ ਨਹੀਂ ਚੱਲਣ ਦਿਆਂ। ਸਰ, ਬੱਸਾਂ 'ਚ ਵਾਧਾ ਹੋਏਗਾ ਜੀ, ਕਿਉਂਕਿ ਬੱਸਾਂ ਦੇ ਹਾਲੇ ਬੜੀ ਕਮੀ ਆਈ ਜਾ ਰਹੀ ਹੈ ਲੋਕਾਂ? ਹਾਂਜੀ, ਅਸੀਂ ਜੀ 842 ਬੱਸਾਂ ਦਾ ਆਰਡਰ ਦੇ ਚੁੱਕੇ ਹਾਂ ਜੀ, 25 ਆਰਡਰ ਟਾਟਾ ਕੰਪਨੀ ਨੂੰ ਬੱਸਾਂ ਦਿੱਤੀਆਂ, ਔਰ ਮੇਰੇ ਖਿਆਲ 4 ਦਿਨ ਹੋ ਗਏ ਆਰਡਰ ਦਿੱਤੇ ਨੂੰ, ਸਾਨੂੰ ਆਰਡਰ ਪਲੇਸ ਕਰ ਦਿੱਤਾ ਗਿਆ, ਅਤੇ ਠੀਕ ਮਹੀਨੇ ਦੇ ਵਿੱਚ ਉਹਨਾਂ ਨੇ ਕਮਿਟਮੈਂਟ ਕੀਤੀ ਹੈ ਕਿ 842 ਚੈਸਿਸ ਨਵੀਆਂ ਸਾਡੇ ਕੋਲ ਆ ਜਾਣੀਆਂ। ਉਹਨਾਂ ਨੇ 10-10 ਦਿਨਾਂ ਬਾਅਦ ਸਾਨੂੰ, ਮੇਰੇ ਖਿਆਲ 12 ਦਿਨਾਂ ਬਾਅਦ ਜੋ ਮੀਟਿੰਗ ਦੇ ਮੁਤਾਬਕ 200-200 ਬੱਸ ਦੀ ਚੈਸੀ ਦੇਣ ਦੀ ਗੱਲ ਕੀਤੀ ਹੈ, ਔਰ ਨਾਲ ਹੀ ਨਾਲ ਅਸੀਂ ਇਹਦੀ ਜਿਹੜੀ ਬਾਡੀ ਦਾ ਵੀ ਟੈਂਡਰ ਲਗਾ ਦਿੱਤਾ ਗਿਆ। ਸੋ ਅਸੀਂ ਮੇਰਾ ਖਿਆਲ, ਹਾਂਜੀ, ਫਾਈਨਲ ਵੀ ਹੋ ਗਿਆ ਟੈਂਡਰ, ਅਤੇ ਅਸੀਂ ਮਹੀਨੇ ਦੇ ਵਿੱਚ ਏਸੀ ਔਰ ਨਾਨ ਏਸੀ? ਸਰ ਨਹੀਂ, ਔਰ ਨਾਨ ਏਸੀ ਜੀ, ਆਰਡੀਨਰੀ ਬੱਸ, ਆਰਡੀਨਰੀ ਬੱਸ। PRTC ਦੇ ਪੰਜ ਬੱਸ ਕਿੰਨੀ ਕਿੰਨੀ ਆ ਰਹੀਆਂ ਜੀ? 578 ਜੇ ਮੇਰੀ ਫਿਗਰ, 587 ਪੰਜ ਬੱਸ 'ਚ, 255 PRTC ਜੀ। ਸਰ, ਪੰਜਾਬ ਕਾਂਗਰਸ ਦੀ ਜਿਹੜੀ ਆਪਾਂ ਟੌਪਿਕ ਚੇਂਜ ਕਰਦੇ ਹਾਂ, ਕਿ ਕਾਂਗਰਸ ਸਰਕਾਰ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਕੀ ਤਿਆਰੀਆਂ ਕਰ ਰਹੀ ਹੈ ਜੀ ਆਪਣੇ ਕੋਲ? ਕਾਂਗਰਸ ਤਿਆਰੀਆਂ ਸਾਰੀਆਂ ਕਰ ਰਹੀ ਆ। ਹੁਣ ਜਿਹੜੀਆਂ ਤਿਆਰੀਆਂ ਹੀ ਹੈ, ਤੁਸੀਂ ਕਹਿੰਦੇ ਕਿ ਨਵੀਂ ਬੱਸਿਸ ਲੈ ਕੇ ਆ ਰਹੇ ਹਾਂ, ਰਿਫੋਰਮਸ ਲੈ ਕੇ ਆ ਰਹੇ ਹਾਂ, ਟੈਕਸ ਕਲੈਕਟ ਕਰ ਰਹੇ ਹਾਂ, ਮਾਫੀਆ ਖਤਮ ਕਰ ਰਹੇ ਹਾਂ। ਸੋ ਇਹ ਸਾਰੀਆਂ ਤਿਆਰੀਆਂ, ਮੈਨੂੰ ਲੱਗਦਾ ਕਿ ਜਦੋਂ ਦੇ ਸਰਦਾਰ ਚੰਨੀ ਬਣੇ ਹੈ, ਇੱਕ ਆਮ ਵਿਅਕਤੀ ਪੰਜਾਬ ਦਾ ਮੁੱਖ ਮੰਤਰੀ ਬਣੇ ਆ, ਬੜੇ ਰਿਫੋਰਮਸ ਆ ਰਹੇ ਆ। ਗਰੀਬਾਂ ਨੂੰ ਬਿਜਲੀ ਦੇ ਬਿੱਲ ਮਾਫ਼ ਕਰ ਦਿੱਤੇ ਗਏ, ਨਾ ਕੇਵਲ ਗਰੀਬਾਂ ਨੂੰ, ਸਾਰੇ ਲੋਕਾਂ ਨੂੰ ਜਿਨ੍ਹਾਂ ਦਾ 2 ਕਿਲੋਵਾਟ ਦਾ ਕਨੈਕਸ਼ਨ ਹੈ, ਉਹਦੇ ਵਿੱਚ 54 ਲੱਖ ਪਰਿਵਾਰ ਆ ਜਾਣਗੇ, 54 ਲੱਖ ਪਰਿਵਾਰ, ਜਾਣੀ ਕਿ 75% ਆਬਾਦੀ ਕਵਰ ਹੋ ਜਾਏਗੀ। ਜਿਨ੍ਹਾਂ ਦਾ 2 ਕਿਲੋਵਾਟ ਦਾ ਕਨੈਕਸ਼ਨ ਹੈ ਉਹਨਾਂ ਨੂੰ 1,032 ਕਰੋੜ ਰੁਪਇਆ ਸਰਕਾਰ ਨੇ ਪੁਰਾਣੇ ਏਰੀਅਰਸ ਮਾਫ਼ ਕਰ ਦਿੱਤੇ ਆ, ਬਕਾਇਆ ਮਾਫ਼ ਕਰ ਦਿੱਤਾ ਗਿਆ। ਸੋ ਇਸੇ ਮਤਲਬ ਕਿ ਰੇਤੇ 'ਤੇ ਵੀ ਅਨਾਊਂਸਮੈਂਟ ਜਲਦੀ ਹੋਣ ਵਾਲੀ ਹੈ। ਪਾਣੀ ਦੇ ਬਿੱਲਾਂ ਦੇ ਵਿੱਚ ਜਿਹੜਾ 150 ਆਉਂਦਾ ਸੀ 50 ਕਰ ਦਿੱਤੇ ਗਏ ਹੈ। ਸੋ ਆਮ ਲੋਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤਮਾਮ ਇਹ ਸਕੀਮਾਂ ਲਈਆਂ ਕਰੀਆਂ ਜਾ ਰਹੀਆਂ। ਸਰ, ਆਉਣ ਵਾਲਾ ਕਾਂਗਰਸ ਫਿਰ ਸਾਹਿਬ, ਇਹ ਮੈਂ ਡਿਸਾਈਡ ਨਹੀਂ ਕਰ ਸਕਦਾ ਕੌਣ ਚਿਹਰਾ ਹੋਏਗਾ, ਇਹਦੇ ਬਾਰੇ ਮੈਂ ਕੀ ਦੱਸ ਸਕਦਾ, ਇਹ ਮੇਰਾ ਅਧਿਕਾਰ ਖੇਤਰ ਤੋਂ ਬਾਹਰ ਦੀ ਗੱਲ ਹੈ। ਨਵਜੋਤ ਸਿੰਘ ਸਿੱਧੂ ਨੂੰ ਮਿਲੋਗੇ ਜੀ? ਨਵਜੋਤ ਸਿੰਘ ਸਿੱਧੂ ਤਾਂ ਮੇਰੇ ਵੱਡੇ ਭਰਾ, ਮੈਂ ਹਮੇਸ਼ਾ ਮਿਲਦਾ ਰਹਿਣਾ, ਅੱਜ ਵੀ ਮਿਲਿਆਂਗਾ, ਬਟ ਮੈਂ ਅੱਜ ਦੁਸ਼ਹਿਰੇ 'ਤੇ ਜਾਣਾ ਹੈ। ਤੁਹਾਨੂੰ ਦੇਖਿਆ ਹੀ ਹੈ, ਤੁਸੀਂ ਬਾਹਰ ਕੈਮਰੇ ਲੈ ਕੇ ਖੜੇ ਹੁੰਦੇ, ਮੈਂ ਕਿੰਨੇ ਵਾਰੀ ਮਿਲਦਾ ਤੇ ਨਵਜੋਤ ਸਿੰਘ ਦਿੱਲੀ ਗੱਲ ਕੀਤੀ ਸੀ ਮੈਂ ਜਿਹੜੀ ਕੇਜਰੀਵਾਲ ਸਾਹਿਬ ਨਾਲ। ਹਾਂ, ਕੇਜਰੀਵਾਲ ਸਾਹਿਬ ਨੂੰ ਮੈਂ ਬੇਨਤੀ ਕੀਤੀ, ਦੇਖੋ ਹਰੇਕ ਗੱਲ ਦੇ ਦੋ ਉਹ ਬੰਦੇ ਦੇ ਦੋ ਚਿਹਰੇ ਨਹੀਂ ਹੋਣੇ ਚਾਹੀਦੇ। ਅੱਜ ਦਿੱਲੀ ਏਅਰਪੋਰਟ 'ਤੇ ਜਿਹੜੀਆਂ ਪ੍ਰਾਈਵੇਟ ਬੱਸਿਸ ਜਾਣ ਦੀ ਆਗਿਆ ਦਿੱਤੀ, ਪ੍ਰਾਈਵੇਟ ਬੱਸਿਸ ਜਿਹੜੀਆਂ ਵੱਡੀਆਂ ਸਰਦਾਰ ਲੋਕਾਂ ਦੀਆਂ ਬੱਸਿਸ ਹੈ,
कई बार सानू कहा जाता भी ये मिले हुए है हूँ इस गल तो यह सिद्ध हो जाता है कि मिले कौन है साड़िया बसा मेरे ख्याल काफ़ी समय तो एयरपोर्ट जी बंद की हुई हैं वार बार मंत्री साहबाना के डीओ लिखे गए उन्होंने अप्रोच किया गया कि साड़िया जिहड़ियां पी आर टी सी पन बस दियां साड़ियां पंजाब रोडवेज दियां बसेज है इन्हों एयरपोर्ट पर जाने की इजाजत दी जाए लेकिन उन्होंने इजाजत अज तक नहीं दी कहते ट्रैफिक है फलां है कई होर नियमों के बारे गल करते हैं जबकि प्राइवेट ऑपरेटर जो सरदार ते तकड़े बंदे जिन्हां नाल अंदर खाते गांठ सांड है उन्हां लोगों दी बसेज निरंतर एयरपोर्ट पर जांदियां वो मन मर्जी का किराया लैंदियां उन्होंने मुनाफा होंदा इस गल नाल वड्डियां वड्डियां बसां तुसीं देखियां होणियां सो मैं उन्होंने चिट्ठी लिखी है बेनती की है और मिलन भी जावांगा अगर समा देंगे क्योंकि उन्होंने मैं कहा कि जल्द तो जल्द सानू समा दिता जाए साडा भी वित्तीय नुकसान भी हो रहा है तो साडे लोगों भी इस गल की दिक्कत आ रही है तो देखते हैं की होंगे जी जलंधर आए से मिले ने जी नहीं जलंधर मैं उन्होंने चिट्ठी लिखी है जलंधर वो आपके काम आए होने जो समा देंगे तो जरूर मिल जाऊँगा सर पी आर टी सी के चेयरमैन नहीं पहुंचे जी के शर्मा आए हो मैं जानता नहीं उन्होंने कि नहीं आए होने कोई प्रॉब्लम अपनी वॉल्वो बसेज ने पी आर टी सी विद इन स्टेट नहीं चलती है सारी अपने बाहर जाती है मतलब पंजाब के वॉल्वो की नहीं चलती है ऑर्बिट भी चलती है सारी चलती है नहीं पंजाब के भी वॉल्वो चलती है ब्रदरहुड सेट नहीं चलती पी आर टी सी की रिसर्च दिल्ली जाती है पूछ लो सो पी आर टी सी नहीं चलती होनी यार इट्स ट्रांसपोर्ट महकमा साडा जरूरी नहीं है कि पी आर टी सी की वॉल्वो कितने चलनी चाहिए कितने साड़ी पन बस हूँ गिदड़बा तो मलोड तो डेली चलती है साड़ी वॉल्वो इतों मुक्तसर तो साड़ियाँ डेली चल रही हैं सो इदा की गल नहीं है जरूरी नहीं है कि पी आर टी सी की स्पैशली क्यों नहीं चलती इट्स साडा वंडिया हुआ है कितने पी आर टी सी चलती है कितने पन बस चलती है ब्रदर अलग अलग डिस्ट्रीब्यूट किया हुआ काम है सरकार की बस जानी चाहिए बीट पी आर टी सी और बीट पन बस पंजाब रोडवेज ये जरूरी नहीं है कि पी आर टी सी क्यों नहीं जाती पन बस क्यों जाती है ये साडा एक परिवार है ना पंजाब रोडवेज होया पन बस होया पी आर टी सी होया सो असी कितने वो डिस्ट्रीब्यूट की असी आपदी जिन्हें जिन्हें कि साढ़े को बसिस है जिन्हें कि साढ़े को फ्लीट है जिन्हें कि साढ़े को वॉल्वज है और मुताबक असी आपके रूट एक दूजे को वंडे हुए हैं ये कोई वो नहीं गा कि उसे पी आर टी सी हाँ ये थोड़ा सवाल हो सकता है कि फलां जगह ते वॉल्वो थोड़ी ना पी आर टी सी की पन बस की जाती नहीं है ये सवाल चंडीगढ़ टू बठिंडा अपनी वॉल्वो कोई जाती नहीं चंडीगढ़ तो बठिंडा क्यों नहीं जाती वॉल्वो इट्स गोइंग नहीं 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 एचवीएसी जाती है नो स्कानिया जेडी अपनी बस है ना सो नहीं नहीं मैं वैसे दस वैसे आई डोंट नो बड़ी इंफॉर्मेशन पर मुक्तसर तो जेडी बस चलती है जा साड़ी मलोड तो बस चलती है वो वॉल्वो चलती है सर दैट इज एचवी नो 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 दैट इज द वॉल्वो अच्छा ओके वॉल्वो उठो होके बठिंडा होके संगरूर होके पटियाला होके चंडीगढ़ जाती है फिर शिमला का भी रूट किधर है 5:30 बजे बठिंडे तो रख लो चलती ठीक है सर थैंक यू थैंक यू थैंक यू सर